हेलो फ्रेंड्स, आम आदमी ब्रेन यूट्यूब चैनल ते तुहाडा स्वागत है। फ्रेंड, जेकर तुसी किसी भी पंजाब कंपटीशन एग्जाम की तैयारी कर रहे हो, जिमें कि एंटिटी, पंजाब पटवारी, पंजाब पुलिस, जेल वार्डन, कोऑपरेटिव बैंक, SSSB क्लर्क और लाइब्रेरियन, तो यह वीडियो तुहाडे लिए बहुत ज़्यादा महत्वपूर्ण होने वाली है, क्योंकि फ्रेंड्स इस वीडियो के विच असी करंट जीके नाल रिलेटेड बहुत ही महत्वपूर्ण MCQ करांगे, जिहड़े कि तुहाडे एग्जाम पॉइंट ऑफ व्यू तो बहुत ज़्यादा महत्वपूर्ण होणगे। सो फ्रेंड्स, वीडियो में एंड तक जरूर वेख्या करो। जेकर तुसी इस चैनल पर पहली बार विजिट किया है तो चैनल को सब्सक्राइब करो और नाल ही प्लेलिस्ट जाके अपने हर तरह के पंजाब कंपीटिशन एग्जाम की तैयारी संबंधी हर विषय दी महत्वपूर्ण वीडियो जरूर वेखो। तो फ्रेंड, शुरू करते हाँ फर्स्ट क्वेश्चन। फर्स्ट क्वेश्चन साढ़े वे, केंद्र सरकार ने कोरोना वैक्सीन की एक खुराक की कितनी कीमत रखी है? तो फ्रेंड, इसका आंसर आएगा ऑप्शन बी, 250 रुपये। नेक्स्ट क्वेश्चन है, हाल ही विच UNFPA दे गुडविल अम्बेसडर दे रूप विच किसनू नियुक्त किया गया है? तो फ्रेंड, ऑप्शन ए इसका आंसर बनेगा, वोडियानोवा। नेक्स्ट क्वेश्चन है, स्मार्ट क्लासरूम बनाने वाली दुनिया की सब तो पहली यूनिवर्सिटी केड़ी है? तो आंसर बनेगा जी, ऑप्शन सी, काशी हिंदू यूनिवर्सिटी। नेक्स्ट क्वेश्चन है, इंडियन वूमेन लीग 2021 की मेज़बानी केड़ा राज करेगा? तो फ्रेंड, आंसर आएगा ऑप्शन ए, उड़ीसा। नेक्स्ट क्वेश्चन है, केड़े पहले खिडारी दे इंस्टाग्राम ते 100 मिलियन समर्थक बने? तो फ्रेंड, इसका आंसर बनेगा ऑप्शन डी, विराट कोहली। नेक्स्ट क्वेश्चन है, किस राज विच भारत दे पहले डिजिटल विश्वविद्यालय का उद्घाटन होया है? तो फ्रेंड, इसका आंसर बनेगा ऑप्शन सी, केरला। नेक्स्ट क्वेश्चन है, नवे सूचना तकनीक के नियमों अनुसार डिजिटल प्लेटफार्मों नूं किन्ने घंटे के अंदर जरूरी जानकारी देनी पवेगी? तो फ्रेंड, इसका आंसर बनेगा ऑप्शन बी, 72 घंटे। नेक्स्ट क्वेश्चन है, केंद्रीय मंत्रिमंडल दे किस राज विच राष्ट्रपति शासन लागू करने के प्रस्ताव में मंजूरी दी है? तो फ्रेंड, नेक्स्ट क्वेश्चन का आंसर बनेगा ऑप्शन सी, पांडुचेरी। नेक्स्ट क्वेश्चन है, किहड़े भारतीय समाजिक क्रियावादी नूं अमरीका दे इंटरनेशनल एंटी करप्शन चैंपियंस अवार्ड नाल सम्मानित किया गया है? तो फ्रेंड्स, नाइन्थ क्वेश्चन का आंसर बनेगा ऑप्शन डी, अंजलि भारद्वाज। नेक्स्ट क्वेश्चन है, मूडीज द्वारा हाल ही विच दिते पूर्व अनुमान अनुसार 2021-22 विच भारत दी GDP विकास दर किन्नी रहेगी? तो स्टूडेंट, अनुमान के अनुसार 21-22 दे विच भारत की GDP विकास दर 13.5% रहेगी। नेक्स्ट क्वेश्चन है, किसनों द्वारा 4 साल के कार्यकाल टेबल टेनिस फेडरेशन ऑफ इंडिया का प्रधान चुनिया गया है? तो 11वें क्वेश्चन का आंसर बनेगा जी, ऑप्शन सी, दुष्यंत चौटाला। नेक्स्ट क्वेश्चन है, इराकली ग्रीबाशविली किस देश के नवे प्रधानमंत्री नियुक्त किए गए हैं? तो फ्रेंड, इसका आंसर बनेगा ऑप्शन बी, जॉर्जिया। नेक्स्ट क्वेश्चन साढ़े लिए, स्कॉच गोल्ड अवार्ड नाल किस जिले को सम्मानित किया गया है? तो फ्रेंड, 13वां क्वेश्चन आंसर बनेगा जी, ऑप्शन डी, अयोध्या उत्तर प्रदेश। नेक्स्ट क्वेश्चन है, भारत का पहला डिजिटल विश्वविद्यालय किस जगह पर स्थित है? तो फ्रेंड, याद रखोगे, आंसर बनेगा जी, ऑप्शन ए, तिरुवनंतपुरम केरला। नेक्स्ट क्वेश्चन है, भारत ने G20 सेंट्रल बैंक गवर्नर्स की बैठक में भाग लिया, यह किस देश की दे प्रधानता विच होने वाली पहली G20 सेंट्रल बैंक गवर्नर्स की बैठक सी? तो फ्रेंड, 15वां क्वेश्चन आंसर बनेगा ऑप्शन सी, इटली। नेक्स्ट क्वेश्चन है, भारत में किस दिन नू राष्ट्रीय प्रोटीन दिवस के रूप में मनाया जाता है? तो फ्रेंड, 16वां नंबर क्वेश्चन आंसर बनेगा ऑप्शन डी, 27 फरवरी। नेक्स्ट क्वेश्चन है, इसरो ने अपने PSLV C-51 राकेट का उपयोग करके किन्ने उपग्रह लॉन्च किए हैं? तो फ्रेंड, 17वां क्वेश्चन आंसर बनेगा ऑप्शन ए, 19 उपग्रह। नेक्स्ट क्वेश्चन है, किस दिन भारत में नागरिक लेखा दिवस मनाया जाता है? तो याद रखोगे जी, 1 मार्च को भारत के नागरिक लेखा दिवस मनाया जाता है। नेक्स्ट क्वेश्चन है, भारतीय पुरातत्व सर्वेक्षण ने किस राज्य विच एक टीले दे हेठां दफनाई बुद्ध मठ की खोज की है? तो फ्रेंड, इसका आंसर बनेगा ऑप्शन सी, झारखंड। नेक्स्ट क्वेश्चन है,
ਗੋਲਡਨ ਗਲੋਬ ਅਵਾਰਡਸ 2021 ਵਿੱਚ ਸਰਵੋਤਮ ਮੋਸ਼ਨ ਪਿਕਚਰ ਡਰਾਮਾ ਪੁਰਸਕਾਰ ਕਿਸ ਫਿਲਮ ਨੇ ਜਿੱਤਿਆ? ਤਾਂ ਫਰੈਂਡ ਇਸਦਾ ਆਂਸਰ ਬਣੇਗਾ ਆਪਸ਼ਨ ਡੀ, ਨੋ ਮੈਡ ਲੈਂਡ। ਫਰੈਂਡਸ 20 ਕੁਐਸਚਨ ਹੋ ਚੁੱਕੇ ਨੇ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਨੇ, ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ। ਅਤੇ ਨਾਲ ਹੀ ਜੇਕਰ ਤੁਸੀਂ ਆਪਣੀ ਮੈਥ ਦੀ ਤਿਆਰੀ ਬਹੁਤ ਹੀ ਪਰਫੈਕਟ ਤਰੀਕੇ ਨਾਲ ਕਰਨਾ ਚਾਹੁੰਦੇ ਹੋ, ਤਾਂ ਮੈਥ ਦਾ ਇੱਕ ਪੇਡ ਕੋਰਸ ਲਾਂਚ ਕੀਤਾ ਗਿਆ ਹੈ ਜਿਸ ਦੇ ਵਿੱਚ ਪੰਜਾਬੀ ਦੇ ਵਿੱਚ ਮੈਥ ਕਰਵਾਇਆ ਜਾ ਰਿਹਾ ਹੈ। ਸੋ ਪੂਰੀ ਜਾਣਕਾਰੀ ਦੇ ਲਈ ਤੁਸੀਂ 7598 5747 ਦੇ ਉੱਪਰ ਵਟਸਐਪ ਕਰ ਸਕਦੇ ਹੋ। ਨੈਕਸਟ ਕੁਐਸਚਨ ਸਾਡੇ ਲਵੇ, ਕਿਸਨੇ ਸਾਲ 2020-21 ਲਈ ਇੱਕ ਮੁਦਰਾ ਅਤੇ ਵਿੱਤ ਰਿਪੋਰਟ ਜਾਰੀ ਕੀਤੀ ਹੈ? ਤਾਂ ਸਟੂਡੈਂਟ 21 ਦਾ ਆਂਸਰ ਆਏਗਾ ਆਪਸ਼ਨ ਏ, ਭਾਰਤੀ ਰਿਜ਼ਰਵ ਬੈਂਕ। ਨੈਕਸਟ ਕੁਐਸਚਨ ਹੈ, ਕਿਹੜਾ ਭਾਰਤੀ ਕ੍ਰਿਕਟਰ ਇੰਸਟਾਗ੍ਰਾਮ ਤੇ 10 ਕਰੋੜ ਫਾਲੋਅਰਸ ਦੇ ਅੰਕੜੇ ਤੱਕ ਪਹੁੰਚਣ ਵਾਲਾ ਦੁਨੀਆ ਦਾ ਪਹਿਲਾ ਕ੍ਰਿਕਟਰ ਬਣ ਗਿਆ ਹੈ? ਤਾਂ ਸਟੂਡੈਂਟ ਰਿਪੀਟ ਹੋਇਆ ਕੁਐਸਚਨ, ਆਂਸਰ ਆਏਗਾ ਜੀ ਵਿਰਾਟ ਕੋਹਲੀ। ਨੈਕਸਟ ਕੁਐਸਚਨ ਹੈ, ਪ੍ਰਮੁੱਖ ਰਾਜਦੂਤ ਡੈਸ਼ ਆਸਟ੍ਰੇਲੀਆ ਵਿੱਚ ਭਾਰਤ ਦੇ ਅਗਲੇ ਕਮਿਸ਼ਨਰ ਨਿਯੁਕਤ ਕੀਤੇ ਗਏ ਹਨ? ਤਾਂ ਫਰੈਂਡ ਇਸਦਾ ਆਂਸਰ ਬਣੇਗਾ ਆਪਸ਼ਨ ਬੀ, ਮਨਪ੍ਰੀਤ ਬੋਹਰਾ। ਨੈਕਸਟ ਕੁਐਸਚਨ ਹੈ, ਹਰ ਸਾਲ ਵਿਸ਼ਵ ਪੱਧਰ ਉੱਪਰ ਸ਼ੂਨਿਆ ਭੇਦਭਾਵ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤਾਂ ਫਰੈਂਡ ਆਂਸਰ ਆਏਗਾ ਆਪਸ਼ਨ ਡੀ, 1 ਮਾਰਚ। ਨੈਕਸਟ ਕੁਐਸਚਨ ਹੈ, ਭਾਰਤ ਦੇ ਪਰੰਪਰਾਗਤ ਉਪਚਾਰ ਵਿੱਚ ਸਹਿਯੋਗ ਵਧਾਉਣ ਲਈ ਕਿਸ ਰਾਜ ਰਾਸ਼ਟਰ ਨੂੰ 15 ਲੱਖ ਰੁਪਏ ਦਾ ਦਾਨ ਦਿੱਤਾ ਹੈ? ਤਾਂ ਫਰੈਂਡ ਆਂਸਰ ਆਏਗਾ ਤਾਇਵਾਨ, 25 ਦਾ ਸੀ, ਤਾਇਵਾਨ ਇਸਦਾ ਆਂਸਰ ਬਣੇਗਾ। ਨੈਕਸਟ ਕੁਐਸਚਨ ਹੈ, ਡੈਜਰਟ ਫਲੈਗ ਅਭਿਆਸ ਦਾ ਮੇਜ਼ਬਾਨ ਕਿਹੜਾ ਦੇਸ਼ ਹੈ? ਤਾਂ ਫਰੈਂਡ ਯਾਦ ਰੱਖੋਗੇ, ਡੈਜਰਟ ਫਲੈਗ ਅਭਿਆਸ ਦਾ ਮੇਜ਼ਬਾਨ ਸੰਯੁਕਤ ਅਰਬ ਅਮੀਰਾਤ ਹੈ, ਆਪਸ਼ਨ ਬੀ ਇਸਦਾ ਆਂਸਰ ਬਣੇਗਾ। ਨੈਕਸਟ ਕੁਐਸਚਨ ਹੈ, ਕਿਹੜੇ ਮੰਤਰਾਲੇ ਨੇ ਚੌਥੇ ਪੜਾਅ ਦੇ ਅੰਤਰਗਤ ਸਵੱਛ ਸੈਲਾਨੀ ਸਥਾਨਾਂ ਦੇ ਵਿਕਾਸ ਦੀ ਸੂਚੀ ਜਾਰੀ ਕੀਤੀ ਹੈ? ਤਾਂ ਫਰੈਂਡ ਆਂਸਰ ਬਣੇਗਾ ਆਪਸ਼ਨ ਡੀ, ਜਲ ਸ਼ਕਤੀ ਮੰਤਰਾਲਾ। ਨੈਕਸਟ ਕੁਐਸਚਨ ਹੈ, ਮਾਲੀਆ ਸਕੱਤਰ ਦੇ ਵਧੀਕ ਜ਼ਿੰਮੇਵਾਰੀ ਕਿਸ ਨੂੰ ਦਿੱਤੀ ਗਈ ਹੈ? ਤਾਂ ਫਰੈਂਡ ਯਾਦ ਰੱਖੋਗੇ ਕਿ ਤਰੁਣ ਬਜਾਜ ਨੂੰ ਮਾਲੀਆ ਸਕੱਤਰ ਦੇ ਵਧੀਕ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਨੈਕਸਟ ਕੁਐਸਚਨ ਹੈ, ਭਾਰਤੀ ਵਾਯੂ ਸੈਨਾ ਨੇ ਕਿਸ ਦੇਸ਼ ਨੂੰ LOTU-3 ਹੈਲੀਕਾਪਟਰ ਉਪਹਾਰ ਵਜੋਂ ਦਿੱਤਾ ਹੈ? ਤਾਂ ਸਟੂਡੈਂਟ 29 ਦਾ ਆਂਸਰ ਬਣੇਗਾ ਆਪਸ਼ਨ ਸੀ, ਬੰਗਲਾਦੇਸ਼। ਨੈਕਸਟ ਕੁਐਸਚਨ ਹੈ, ਦੁਨੀਆ ਦੇ ਜੰਗਲੀ ਜੀਵਾਂ ਅਤੇ ਬਨਸਪਤੀ ਬਾਰੇ ਜਾਗਰੂਕਤਾ ਵਧਾਉਣ ਲਈ ਵਿਸ਼ਵ ਵਣਜੀਵੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤਾਂ ਫਰੈਂਡ ਯਾਦ ਰੱਖੋਗੇ, ਵਿਸ਼ਵ ਵਣਜੀਵੀ ਦਿਵਸ 3 ਮਾਰਚ ਨੂੰ ਮਨਾਇਆ ਜਾਂਦਾ ਹੈ। ਨੈਕਸਟ ਕੁਐਸਚਨ ਹੈ, ਰਾਜ ਸਭਾ ਅਤੇ ਲੋਕ ਸਭਾ ਦੇ ਵਿਲੇ ਤੋਂ ਬਾਅਦ ਇਸ ਨੂੰ ਸੰਸਦ ਟੀਵੀ ਦਾ ਨਾਮ ਦਿੱਤਾ ਗਿਆ ਹੈ? ਇਸ ਦੇ ਪਹਿਲੇ ਮੁੱਖ ਕਾਰਜਕਾਰੀ ਅਧਿਕਾਰੀ ਦੇ ਰੂਪ ਵਿੱਚ ਕਿਸ ਨੂੰ ਨਿਯੁਕਤ ਕੀਤਾ ਗਿਆ ਹੈ? ਤਾਂ ਫਰੈਂਡ 31 ਦਾ ਆਂਸਰ ਬਣੇਗਾ ਆਪਸ਼ਨ ਸੀ, ਰਵੀ ਕਪੂਰ। ਨੈਕਸਟ ਕੁਐਸਚਨ ਹੈ ਜੀ, ਪ੍ਰੈਸ ਸੂਚਨਾ ਬਿਊਰੋ ਦੇ ਨਵੇਂ ਪ੍ਰਧਾਨ ਮਹਾਂਨਿਰਦੇਸ਼ਕ ਕੌਣ ਬਣੇ ਹਨ? ਤਾਂ ਯਾਦ ਰੱਖੋਗੇ ਜੀ ਕਿ ਪ੍ਰੈਸ ਸੂਚਨਾ ਬਿਊਰੋ ਦੇ ਨਵੇਂ ਪ੍ਰਧਾਨ ਮਹਾਂਨਿਰਦੇਸ਼ਕ ਜੈਦੀਪ ਭਟਨਾਗਰ ਬਣੇ ਹਨ। ਨੈਕਸਟ ਕੁਐਸਚਨ ਹੈ, ਸੂਚਨਾ ਅਤੇ ਪ੍ਰਸਾਰਣ ਮੰਤਰਾਲੇ ਨੇ ਕਿਸ IIT ਦੇ ਸਹਿਯੋਗ ਨਾਲ ਗੇਮਿੰਗ ਵਿੱਚ ਉੱਤਮਤਾ ਕੇਂਦਰਿਤ ਬਣਾਉਣ ਦਾ ਨਿਰਣਾ ਕੀਤਾ ਹੈ? ਤਾਂ ਫਰੈਂਡ ਇਸ ਕੁਐਸਚਨ ਦਾ ਆਂਸਰ ਬਣੇਗਾ ਆਪਸ਼ਨ ਡੀ, IIT ਬੰਬੇ। ਨੈਕਸਟ ਕੁਐਸਚਨ ਹੈ, ਕਿਸ ਭਾਰਤੀ ਪਹਿਲਵਾਨ ਨੇ ਹਾਲ ਹੀ ਵਿੱਚ ਔਰਤਾਂ ਦੇ 53 ਕਿਲੋਗ੍ਰਾਮ ਵਰਗ ਵਿੱਚ ਸਵਰਨ ਪਦਕ ਜਿੱਤਿਆ? ਤਾਂ ਫਰੈਂਡ ਇਸ ਕੁਐਸਚਨ ਦਾ ਆਂਸਰ ਬਣੇਗਾ ਆਪਸ਼ਨ ਏ, ਵਿਨੇਸ਼ ਫੋਗਾਟ। ਨੈਕਸਟ ਕੁਐਸਚਨ ਹੈ, DRDO ਨੇ ਭਾਰਤ ਦੀ ਨਿਗਰਾਨੀ ਯੋਗਤਾ ਨੂੰ ਵਧਾਉਣ ਅਤੇ ਹਿੰਦ ਮਹਾਸਾਗਰ ਖੇਤਰ ਵਿੱਚ ਗਤੀਵਿਧੀਆਂ ਦੀ ਨਿਗਰਾਨੀ ਵਿੱਚ ਸੁਧਾਰ ਕਰਨ ਲਈ ਡੈਸ਼ ਨਾਮਕ ਨਿਗਰਾਨੀ ਉਪਗ੍ਰਹਿ ਦਾ ਨਿਰਮਾਣ ਕੀਤਾ ਹੈ? ਤਾਂ ਫਰੈਂਡ 35 ਦਾ ਆਂਸਰ ਬਣੇਗਾ ਆਪਸ਼ਨ ਸੀ, ਸਿੰਧੂ ਨੇਤਰ। ਨੈਕਸਟ ਕੁਐਸਚਨ ਹੈ, ਰਾਸ਼ਟਰੀ ਸੁਰੱਖਿਆ ਦਿਵਸ ਕਿਸ ਦਿਨ ਮਨਾਇਆ ਜਾਂਦਾ ਹੈ? ਤਾਂ ਯਾਦ ਰੱਖੋਗੇ ਕਿ ਰਾਸ਼ਟਰੀ ਸੁਰੱਖਿਆ ਦਿਵਸ 4 ਮਾਰਚ ਨੂੰ ਮਨਾਇਆ ਜਾਂਦਾ ਹੈ। ਨੈਕਸਟ ਕੁਐਸਚਨ ਹੈ, ਸੈਂਟਰਲ ਬੈਂਕ ਆਫ ਇੰਡੀਆ ਦੇ ਨਵੇਂ ਪ੍ਰਧਾਨ ਨਿਰਦੇਸ਼ਕ ਅਤੇ ਮੁੱਖ ਕਾਰਜਕਾਰੀ ਅਧਿਕਾਰੀ ਕੌਣ ਬਣੇ ਹਨ? ਤਾਂ ਸਟੂਡੈਂਟ ਬਹੁਤ ਇੰਪੋਰਟੈਂਟ ਕੁਐਸਚਨ, ਯਾਦ ਰੱਖੋਗੇ ਕਿ ਸੈਂਟਰਲ ਬੈਂਕ ਆਫ ਇੰਡੀਆ ਦੇ ਨਵੇਂ ਪ੍ਰਬੰਧਕ ਨਿਰਦੇਸ਼ਕ ਅਤੇ ਮੁੱਖ ਕਾਰਜਕਾਰੀ ਅਧਿਕਾਰੀ ਮਾਟਮ ਵੈਂਕਟ ਰਾਓ ਬਣੇ ਹਨ। ਨੈਕਸਟ ਕੁਐਸਚਨ ਹੈ, ਨਗਰਪਾਲਿਕਾ ਕਾਰਜ ਪ੍ਰਦਰਸ਼ਨ ਸੂਚਨਾ ਅੰਕ 2020 ਦੀ ਰੈਂਕਿੰਗ ਕਿਸ ਮੰਤਰਾਲੇ ਨੇ ਜਾਰੀ ਕੀਤੀ ਹੈ? ਤਾਂ ਫਰੈਂਡ ਯਾਦ ਰੱਖੋਗੇ, 38 ਦਾ ਆਂਸਰ ਬਣੇਗਾ ਆਪਸ਼ਨ ਏ, ਆਵਾਸ ਅਤੇ ਸ਼ਹਿਰੀ ਮਾਮਲਿਆਂ ਦਾ ਮੰਤਰਾਲਾ। ਨੈਕਸਟ ਕੁਐਸਚਨ ਹੈ, 6 ਵਾਰ ਦੀ ਵਿਸ਼ਵ ਚੈਂਪੀਅਨ ਡੈਸ਼ ਨੂੰ ਅੰਤਰਰਾਸ਼ਟਰੀ ਮੁੱਕੇਬਾਜ਼ੀ ਸੰਘ ਦੀ
ਚੈਂਪੀਅਨਸ ਅਤੇ ਵੈਟਨਸ ਸਮਿਤੀ ਦਾ ਪ੍ਰਧਾਨ ਚੁਣਿਆ ਗਿਆ ਹੈ। ਤਾਂ ਸਟੂਡੈਂਟ ਬਹੁਤ ਈਜ਼ੀ ਆਂਸਰ ਬਣੇਗਾ ਮੈਰੀ ਕੌਮ। ਨੈਕਸਟ ਕੁਐਸਚਨ ਹੈ, ਹਾਲ ਹੀ ਵਿੱਚ ਕੌਣ T20 ਅੰਤਰਰਾਸ਼ਟਰੀ ਕ੍ਰਿਕਟ ਵਿੱਚ 1 ਓਵਰ ਵਿੱਚ 6 ਛੱਕੇ ਲਗਾਉਣ ਵਾਲੇ ਤੀਸਰੇ ਖਿਡਾਰੀ ਬਣੇ ਹਨ? ਤਾਂ ਫਰੈਂਡ ਇਸ ਦਾ ਆਂਸਰ ਬਣੇਗਾ ਆਪਸ਼ਨ ਬੀ, ਕਿਰੋਨ ਪੁਲਾੜ, ਜੋ ਕਿ ਵੈਸਟ ਇੰਡੀਜ਼ ਦੇ ਖਿਡਾਰੀ ਹਨ। ਨੈਕਸਟ ਕੁਐਸਚਨ ਹੈ, ਭਾਰਤ ਅਤੇ ਕਿਹੜਾ ਦੇਸ਼ ਸਮੁੰਦਰੀ ਸਥਾਨਕ ਯੋਜਨਾ ਦੇ ਅੰਤਰਗਤ ਅਗਲੇ 5 ਸਾਲਾਂ ਲਈ ਮਹਾਸਾਗਰੀ ਖੇਤਰਾਂ ਵਿੱਚ ਕੰਮ ਕਰਨ ਲਈ ਸਹਿਮਤ ਹੋਇਆ ਹੈ? ਤਾਂ ਫਰੈਂਡ ਇਸ ਦਾ ਆਂਸਰ ਬਣੇਗਾ ਆਪਸ਼ਨ ਏ, ਨਾਰਵੇ। ਨੈਕਸਟ ਕੁਐਸਚਨ ਹੈ, ਵਿਸ਼ਵ ਸਵਰਨ ਦਿਵਸ ਕਿਸ ਦਿਨ ਮਨਾਇਆ ਜਾਂਦਾ ਹੈ? ਤਾਂ ਫਰੈਂਡ ਯਾਦ ਰੱਖੋਗੇ ਕਿ ਵਿਸ਼ਵ ਸਵਰਨ ਦਿਵਸ 3 ਮਾਰਚ ਨੂੰ ਮਨਾਇਆ ਜਾਂਦਾ ਹੈ। ਨੈਕਸਟ ਕੁਐਸਚਨ ਹੈ, ਭਾਰਤੀ ਰਾਸ਼ਟਰੀ ਭੁਗਤਾਨ ਨਿਗਮ ਨੇ ਰੁਪੇ ਸੋਫਟ POS ਲਾਂਚ ਕਰਨ ਲਈ ਕਿਸ ਦੇ ਨਾਲ ਹਿੱਸੇਦਾਰੀ ਕੀਤੀ ਹੈ? ਤਾਂ ਫਰੈਂਡ 43 ਦਾ ਆਂਸਰ ਬਣੇਗਾ ਆਪਸ਼ਨ ਡੀ, SBI ਪੇਮੈਂਟਸ। ਨੈਕਸਟ ਕੁਐਸਚਨ ਹੈ, ਭਾਰਤ ਸਰਕਾਰ ਦੁਆਰਾ ਜਾਰੀ ਈਜ਼ ਆਫ ਲਿਵਿੰਗ ਸੂਚਨਾ ਅੰਕ ਵਿੱਚ 10 ਲੱਖ ਤੋਂ ਜ਼ਿਆਦਾ ਦੀ ਆਬਾਦੀ ਵਾਲੇ ਸ਼ਹਿਰਾਂ ਵਿੱਚੋਂ ਕਿਹੜਾ ਸ਼ਹਿਰ ਪਹਿਲੇ ਸਥਾਨ 'ਤੇ ਰਿਹਾ ਹੈ? ਤਾਂ ਫਰੈਂਡ ਯਾਦ ਰੱਖੋਗੇ ਆਪਸ਼ਨ ਬੀ ਇਸਦਾ ਆਂਸਰ ਬਣੇਗਾ ਬੈਂਗਲੁਰੂ। ਨੈਕਸਟ ਕੁਐਸਚਨ ਹੈ, ਕਿਸ ਰਾਜ ਵਿੱਚ ਭਾਰਤ ਦੀ ਪਹਿਲੀ ਇੰਜੀਨੀਅਰਿੰਗ ਰਿਸਰਚ ਐਂਡ ਡਿਵੈਲਪਮੈਂਟ ਪਾਲਿਸੀ ਲਾਂਚ ਹੋਈ ਹੈ? ਤਾਂ ਯਾਦ ਰੱਖੋਗੇ ਜੀ ਆਪਸ਼ਨ ਏ, ਕਰਨਾਟਕਾ। ਕਰਨਾਟਕਾ ਦੇ ਵਿੱਚ ਇੰਜੀਨੀਅਰਿੰਗ ਐਂਡ ਰਿਸਰਚ ਡਿਵੈਲਪਮੈਂਟ ਪਾਲਿਸੀ ਲਾਂਚ ਹੋਈ ਹੈ। ਨੈਕਸਟ ਕੁਐਸਚਨ ਹੈ, ਕਿਸ ਰਾਜ ਨੇ ਖੇਲੋ ਇੰਡੀਆ ਵਿੰਟਰ ਨੈਸ਼ਨਲ ਗੇਮਸ ਦੇ ਦੂਸਰੇ ਐਡੀਸ਼ਨ ਵਿੱਚ ਪਦਕ ਸਾਰਣੀ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ? ਤਾਂ ਫਰੈਂਡ 46 ਆਂਸਰ ਬਣੇਗਾ ਆਪਸ਼ਨ ਬੀ, ਜੰਮੂ ਅਤੇ ਕਸ਼ਮੀਰ। ਨੈਕਸਟ ਕੁਐਸਚਨ ਹੈ, ਅੰਤਰਰਾਸ਼ਟਰੀ ਮਹਿਲਾ ਦਿਵਸ ਕਿਸ ਦਿਨ ਮਨਾਇਆ ਜਾਂਦਾ ਹੈ? ਤਾਂ ਯਾਦ ਰੱਖੋਗੇ ਅੰਤਰਰਾਸ਼ਟਰੀ ਮਹਿਲਾ ਦਿਵਸ 8 ਮਾਰਚ ਨੂੰ ਮਨਾਇਆ ਜਾਂਦਾ ਹੈ। 48th ਨੰਬਰ ਕੁਐਸਚਨ, ਸਾਲ ਦੀ ਪਹਿਲੀ G20 ਵਿੱਚ ਮੰਤਰੀਆਂ ਅਤੇ ਸੈਂਟਰਲ ਬੈਂਕ ਗਵਰਨਰਾਂ ਦੀ ਬੈਠਕ ਦਾ ਆਯੋਜਨ ਆਭਾਸੀ ਮਾਧਿਅਮ ਵਿੱਚ ਕਿਸ ਦੇਸ਼ ਨੇ ਕੀਤਾ ਸੀ? ਤਾਂ ਫਰੈਂਡ ਆਂਸਰ ਆਏਗਾ ਆਪਸ਼ਨ ਏ, ਇਟਲੀ। ਫਰੈਂਡ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਟੈਲੀਗ੍ਰਾਮ, ਇੰਸਟਾਗ੍ਰਾਮ ਅਤੇ ਵਟਸਐਪ ਗਰੁੱਪ ਦੇ ਲਿੰਕ ਮਿਲ ਰਹੇ ਨੇ, ਉਹਨਾਂ ਨੂੰ ਜ਼ਰੂਰ ਜੁਆਇਨ ਕਰ ਲਓ ਤਾਂ ਜੋ ਤੁਹਾਨੂੰ ਹਰ ਵੀਡੀਓ ਦਾ ਮੈਸੇਜ ਅਤੇ ਹਰ ਵੀਡੀਓ ਦੀ PDF ਮਿਲਦੀ ਰਹੇ। ਅਤੇ ਨਾਲ ਹੀ ਮੈਥ ਦੀ ਤਿਆਰੀ ਦੇ ਲਈ ਸਾਡਾ ਦੂਸਰਾ ਚੈਨਲ ਜਿਸ ਦਾ ਨਾਮ ਆਮ ਆਦਮੀ ਬ੍ਰੇਨ 2 ਹੈ, ਉਸਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ। ਨੈਕਸਟ ਕੁਐਸਚਨ ਹੈ, ਸੇਰਾਵੀਕ ਗਲੋਬਲ ਐਨਰਜੀ ਅਤੇ ਇਨਵਾਇਰਮੈਂਟ ਲੀਡਰਸ਼ਿਪ ਅਵਾਰਡ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ ਹੈ? ਤਾਂ ਫਰੈਂਡ ਇਸ ਦਾ ਆਂਸਰ ਬਣੇਗਾ ਆਪਸ਼ਨ ਬੀ, ਨਰਿੰਦਰ ਮੋਦੀ। ਤੇ ਫਰੈਂਡ 50 ਨੰਬਰ ਕੁਐਸਚਨ ਹੈ, ਕਿਹੜੀ ਭਾਰਤੀ ਮੂਲ ਦੀ ਮਹਿਲਾ ਨਿਊਯਾਰਕ ਫੈਡਰਲ ਰਿਜ਼ਰਵ ਬੈਂਕ ਦੀ ਮੁੱਖ ਪ੍ਰਚਾਲਨ ਅਧਿਕਾਰੀ ਅਤੇ ਉਪ ਪ੍ਰਧਾਨ ਬਣੀ ਹੈ? ਤਾਂ ਫਰੈਂਡ ਇਸ ਦਾ ਆਂਸਰ ਬਣੇਗਾ ਨੋਰੀਨ ਹਸਨ, ਆਪਸ਼ਨ ਸੀ ਇਸ ਦਾ ਆਂਸਰ ਬਣੇਗਾ। ਸੋ ਫਰੈਂਡ ਇਹ ਸੀ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ 50 MCQ। ਨੈਕਸਟ ਵੀਡੀਓ ਦੇ ਵਿੱਚ ਅਸੀਂ ਬਾਕੀ ਦੇ MCQ ਕਰਾਂਗੇ। ਸੋ ਨੈਕਸਟ ਵੀਡੀਓ ਨੂੰ ਲੈਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨੋਟੀਫਿਕੇਸ਼ਨ ਮਿਲੇ ਇਸ ਲਈ ਬੈਲ ਦਾ ਆਈਕਨ ਪ੍ਰੈਸ ਕਰ ਲਓ, ਅਤੇ ਪਲੀਜ਼ ਵੀਡੀਓ ਨੂੰ ਦੇਖਣ ਤੋਂ ਬਾਅਦ ਸ਼ੇਅਰ ਜ਼ਰੂਰ ਕਰ ਦਿਓ, ਅਤੇ ਜੋ ਵੀਡੀਓ ਤੁਹਾਨੂੰ ਸਕਰੀਨ 'ਤੇ ਸ਼ੋ ਹੋ ਰਹੀਆਂ ਨੇ ਇੱਕ ਵਾਰ ਉਹਨਾਂ ਨੂੰ ਜ਼ਰੂਰ ਵੇਖੋ। ਧੰਨਵਾਦ ਸਟੂਡੈਂਟਸ।